लो जी, इस वेले गुरु जी रामेयाना इत्थे नेड़े किसे किते जूह दे विच किते लाया होया कीता होया पड़ा, इत्थे फिर उह जथा पहुंचिया सी। द्वारा जोड़ देवां कल वाली लड़ी 5-7 मिंटां दे पिछों तो मैं थोड़ा जोड़ देवां फिर, क्योंकि कुछ स्रोते नवे है। इत्थे जदों गुरु जी पहुंचे, मैं हुण बदावे वाली गल दुबारा सुनाउण लगे, कल सुनाती सी। इत्थे जिस वेले गुरु जी इत्थे पड़ा कीता होया ते उधर देसराज माता भाग कौर दे सौरा पिता जी, ये माता भाग कौर दा सौरा सी देसराज, ये चढ़ाई कर गया, ये भोग ते कठे हुए सी इलाके दे सिंघ, उत्थों फिर भोग तो बाद आपस में सलाह मशवरा करके तुरे सीगे भी आपां गुरु साहब दा पता करिए ते सतसंग दा समा मिलना है, सेवा करांगे, काफ़ी देर हो गई आपां नूं विछड़िआं नूं। उत्थों कहण दा भाव फिर भोग तो बाद ये जथा तुरिया सी, भोग तो बाद कित्थों चवाल तो माता भाग कौर का पेका पिंड झवाल है ते शौरा पिंड पट्टी है, दसना पैंदा ना तां ते इह उत्थों फिर जथा चलिया सीगा। उह जथे दे विच आई सी फिर अपना माता भाग कौर का भाई है भाग सिंह दलवाग सिंह, उत्थों जाने के फिर उत्थों झवाल तों ही होर सिंह आए सी नाल, घरवारा सिंह, दरबारा सिंह, गंडा सिंह, इह झवाल दी संगत सी नाल, पट्टी दी संगत आई सी नाल। माता भाग कौर का जो पति है निधान सिंह, इहदा भाई है छोटा सुल्तान सिंह, माता भाग कौर भी नाल आई है। इन्हां दे नाल ही राय सिंह है, ये भाई मनी सिंह दा वड्डा भाई है, राय सिंह दा सुपुत्र भी नाल है सीतल सिंह, राय सिंह दा भतीजा भी नाल है महा सिंह। महा सिंह कौन है? राय सिंह दा भतीजा है, माफ करना ये क्योंकि जिन्हां नूं पता हुंदा इतिहास दा उन्हां नूं समझ विच आउंदी है गल। सो ये भाई मनी सिंह दा भाई है, याद रखियो। सो जिस वेले इदां सारी संगत आई है, एक झलियां कला पिंड दस्सिया लाहौर कोल रह गया उत्थों दे, सो इदां ये जथा पहुंचिया। इत्थे की होया, भाग सिंह झवाल कहण लग्या दशमेश पिता जी नूं, कहिंदा जी मेरी लाहौर दे नवाब नाल वाहवा बणदी है, ते उह लाहौर दे नवाब राहीं असीं तुहाडा दिल्ली हकूमत दे नाल समझौता करा दिंदे, तुसीं समझौता कर लो। भाग सिंह कहिंदा जदों इन्हां कहिआ समझौता करा दिंदे आ तुहाडा समझौता कर लो, ते इकदम दशमेश पिता जी चेहरे दा रंग बदलिया, दशमेश पिता चेहरे दा रंग बदलिया, रंग बदलने दा अर्थ हाव भाव बदलने हुंदे आ ना, इकदम चेहरे दा रंग बदलिया, निगाहां आसमान वल नूं उठ गईआं, नेत्र बंद हो गए, बीरस दी लाली चढ़ी थोड़ी देर बाद, बीरह दी लाली चढ़ी, नेत्र खुले ते पूरे बीरस विच गर्जमी आवाज विच बोले दशमेश पिता जी, सोला सोला की रौला साडा किसे नाल, झगड़ा साडा किसे नाल, कोई यार जोरू जमीन दा झगड़ा जी, सोला कराने सड़ता झगड़ी किसी नाल नहीं, जालम जुलम करता है असी जुलम नूं रोकते रहिंदे हाँ, झगड़ा साडा करदा है। तो सोला कराने वाले वेले जिस वेले गुरु अर्जन साहब तत्ती तवी ते बैठ के शहीदी दित्ती, उस वेले कित्थे गए सी सोला कराने वाले? जिस वेले साढ़े गुरु दादा जी नूं जंग करने पए कित्थे गए सोला कराने वाले? गुरु तेग बहादुर साहब जी महाराज ने शहीदी दी, कित्थे गए सोला कराने वाले? आनंदपुर साहब नूं घेरा पिया रहा, कित्थे गए सी सोला कराने वाले? जिस वेले इदां खरियां सुनाईयां, भाग सिंह कहिंदा जी फिर सानूं हुकूमत तंग बहुत करदी है, सिखी नवाउणी औखी बहुत है, जे तुसीं सुलाह नहीं करनी सरकार नाल, समझौता नहीं करना, फिर असीं लिख के दे दिंदे आ वी असीं सिखी छड्डती, अज तो तुसीं साडे गुरु नहीं, असीं तुहाडे सिख नहीं। किन्हां ने कहा सी? भाव ऐसे सिख जिन्हां दा ख्याल सी कि समें दी हुकूमत ना बना के रखनी चाहीदी है, ये सोच अज भी हैगी, तां अलग अलग हुंदा उदों, भाव इस सोच दे ने लिखिआ सी, इस सोच दे आंदे रामेयाना
ਦੀ ਜੂਹ ਦੇ ਵਿੱਚ ਆਨੰਦਗੜ੍ਹ ਦੇ ਵਿੱਚ ਕੋਈ ਬਦਾਵਾ ਨਹੀਂ ਲਿਖਿਆ ਗਿਆ। ਯਾਦ ਰੱਖਿਓ ਇਸ ਰਾਮਿਆਣਾ ਕੋਲ ਬਦਾਵਾ ਲਿਖਣ ਨੂੰ ਹੀ ਜਿਹੜੇ ਬੜੇ ਬੜੇ ਖੋਜੀ ਇਤਿਹਾਸਕਾਰ ਆ ਉਹਨਾਂ ਨੇ ਮੰਨੇ, ਇਹ ਨਹੀਂ ਕੋਈ ਆਪਣੇ ਕੋਲੋਂ ਹੀ ਆਪਾਂ ਗੱਲ ਕਰ ਲਈ। ਦੱਸ ਦੇਵਾਂ ਮੈਂ ਕੱਲ੍ਹ, ਕਿਉਂਕਿ ਕੱਲ੍ਹ ਇਹ ਗੱਲ ਹੋ ਗਈ ਸੀ, ਗਿਆਨੀ ਸੋਹਣ ਸਿੰਘ ਸੀਤਲ ਨੇ ਵੀ ਬਦਾਵਾ ਰਾਮਿਆਣਾ ਲਿਖਿਆ ਮੰਨੇ। ਬਹੁਤ ਗਹਿਰੇ ਖੋਜਕਾਰ ਸੀ ਇਤਿਹਾਸ ਦੇ, ਸੁਣੀ ਹੈ ਸਾਰਿਆਂ ਨੇ ਨਾ ਗਿਆਨੀ ਸੋਹਣ ਸਿੰਘ ਸੀਤਲ। ਹਾਂਜੀ, ਫਿਰ ਪ੍ਰੋਫੈਸਰ ਪਦਮ ਸਿੰਘ ਉਹਨਾਂ ਨੇ ਵੀ ਇੱਥੇ ਮੰਨੇ, ਪ੍ਰੋਫੈਸਰ ਸਾਹਿਬ ਸਿੰਘ ਨੇ ਵੀ ਇਹੀ ਮੰਨੇ, ਫਿਰ ਮਕਾਲਫ ਨੇ ਵੀ ਇਹੀ ਮੰਨੇ, ਡਾਕਟਰ ਭਾਈ ਵੀਰ ਸਿੰਘ ਨੇ ਵੀ ਇੱਥੇ ਲਿਖਿਆ ਮੰਨੇ, ਫਿਰ ਨਿਰੰਜਨ ਸਿੰਘ ਸਾਥੀ ਜਿਹਨਾਂ ਨੇ ਤੁਰ ਫਿਰ ਕੇ ਇਤਿਹਾਸ ਲਿਖਿਆ, ਸਾਰਾ ਕਿਤਾਬ ਲਿਖੀ ਉਹਨਾਂ ਨੇ, ਚਰਨ ਚਲੋ ਮਾਰਗ ਗੋਬਿੰਦ ਅਜੀਤ ਵਿੱਚ ਲੜੀ ਬਾਹਰ ਛਪਦੀ ਰਹੀ ਹੈ, ਉਹਨਾਂ ਨੇ ਵੀ ਬਦਾਵਾ ਰਾਮਿਆਣਾ ਲਿਖਿਆ ਹੀ ਮੰਨੇ। ਇੰਨੀਆਂ ਲਿਖਤਾਂ। ਚਲੋ ਤਾਂ ਤੇ ਹੁਣ ਜਿਸ ਵੇਲੇ ਇਹ ਸੋਚ ਸੀ ਇੱਕ ਵੀ ਸਮੇਂ ਦੀ ਹਕੂਮਤ ਨਾ ਬਣਾ ਕੇ ਰੱਖਣੀ ਚਾਹੀਦੀ ਹੈ ਜੀ, ਐਵੇਂ ਨਹੀਂ ਵਿਗਾੜਨੀ ਚਾਹੀਦੀ। ਇਹ ਕਹਿੰਦੇ ਜੀ ਸਾਨੂੰ ਫਿਰ ਮੁਸ਼ਕਲ ਹੈ ਹਕੂਮਤ ਦੇ ਨਾਲ ਵਿਗਾੜ ਪਾ ਕੇ ਤਾਂ ਸਿੱਖੀ ਨਿਭਾਉਣੀ, ਅਤੇ ਅਸੀਂ ਤਾਂ ਫਿਰ ਲਿਖ ਕੇ ਦੇ ਦਿੰਦੇ ਹਾਂ। ਦਸ਼ਮੇਸ਼ ਪਿਤਾ ਕਹਿੰਦੇ ਜਿਵੇਂ ਤੁਹਾਡੀ ਮਰਜ਼ੀ ਹੈ, ਉਹ ਤੁਸੀਂ ਦੇਖਣਾ, ਗੁਰੂ ਸਾਹਿਬ ਨੇ ਕੁਛ ਨਹੀਂ ਕਿਹਾ ਆਪਣੇ ਕੋਲੋਂ। ਫਿਰ ਇੱਥੇ ਕਹਿੰਦੇ ਲਿਖ ਦਿੱਤਾ ਗਿਆ ਬਦਾਵਾ ਵੀ ਤੁਸੀਂ ਸਾਡੇ ਗੁਰੂ ਨੇ, ਅਸੀਂ ਤੁਹਾਡੇ ਸਿੱਖ ਨਹੀਂ। ਇਸ ਬਦਾਵੇ 'ਤੇ ਦਸਤ ਕੀਤੇ ਨੇ ਸਿਰਫ ਚਾਰ ਨੇ, ਚਾਲੀਆਂ ਦੇ ਵਿੱਚੋਂ ਚਾਰ ਨੇ ਦਸਤ ਕੀਤੇ, ਬਾਕੀ ਦਸਤ ਕਿਸੇ ਨੇ ਨਹੀਂ ਕੀਤੇ। ਉਹ ਤਾਂ ਮਨ 'ਚ ਸੋਚਦੇ ਸੀ ਵੀ ਮਾੜਾ ਜਿਹਾ ਪਰੇ ਜੇ ਜਾ ਕੇ ਗੱਲ ਕਰਾਂਗੇ, ਗੁਰੂ ਦੀ ਹਜ਼ੂਰੀ ਦੇ ਵਿੱਚ ਠੀਕ ਨਹੀਂ ਹੁੰਦਾ ਲੜਨਾ ਝਗੜਨਾ। ਉਹ ਤਾਂ ਸੋਚਦੇ ਸੀ ਵੀ ਇਹ ਤਾਂ ਹੋਰ ਹੀ ਕੰਮ ਕਰਤਾ ਇਹਨਾਂ ਨੇ, ਆਪਾਂ ਤਾਂ ਕਹਿੰਦੇ ਸੀ ਆਪਾਂ ਜਾ ਕੇ ਸਤਸੰਗ ਕਰਾਂਗੇ, ਸੇਵਾ ਕਰਾਂਗੇ, ਇੱਥੇ ਹੋਰ ਹੀ ਗੱਲ ਛੇੜ ਲਈ। ਕਿਉਂਕਿ ਇਹ ਕਿਹੜਾ ਦੱਸਿਆ ਸੀਗਾ ਭਗਤ ਨੇ ਦੂਜਿਆਂ ਨੂੰ ਵੀ ਆਹ ਗੱਲ ਕਰਾਂਗੇ, ਉਹ ਤਾਂ ਨਾਲ ਲਿਆ ਏ। ਯਾਦ ਰੱਖਿਓ ਚਾਰ ਤੋਂ ਬਿਨਾਂ ਦਸਤ ਨਹੀਂ ਕੀਤੇ ਕਿਸੇ ਨੇ, ਚਾਰ ਦੇ ਦਸਤ ਦੱਸਿਆ ਇਤਿਹਾਸ ਵਿੱਚ, ਨਾਂ ਲਿਖਿਆ ਚਾਰਾਂ ਦੇ, ਭਾਗ ਸਿੰਘ, ਦਿਲਬਾਗ ਸਿੰਘ, ਘਰਵਾਰਾ ਸਿੰਘ ਅਤੇ ਗੰਡਾ ਸਿੰਘ, ਚਾਰ ਨੇ ਦਸਤ ਕੀਤੇ। ਅਤੇ ਜਿਸ ਵੇਲੇ ਗੁਰੂ ਸਾਹਿਬ ਨੇ ਫੜ ਕੇ ਉਹ ਕਾਗਜ਼ ਆਪਣਾ ਕਮਰ ਕਸੇ 'ਚ ਹੀ ਪਾ ਲਿਆ, ਕਿਉਂ ਪਤਾ ਸੀ ਵੀ ਇਹਨਾਂ ਨੇ ਹੁਣ ਹੀ ਆ ਜਾਣੇ ਜਾਣਗੇ ਕਿੱਥੇ, ਪਤਾ ਸੀ। ਤਾਂ ਅਤੇ ਜਿਸ ਵੇਲੇ ਇਹ ਤਾਂ ਚਲੇ ਗਏ, ਹੁਣ ਚਲੇ ਗਏ ਤਾਂ, ਅਤੇ ਉੱਧਰੋਂ ਕੀ ਹੋਇਆ, ਟਾਂਗੂ ਸਿੰਘ ਨੇ ਆ ਕੇ ਦੱਸਿਆ। ਇਹ ਟਾਂਗੂ ਸਿੰਘ ਹੁੰਦਾ ਸੀ ਕਿਤੇ ਨੇੜੇ ਕੋਈ ਸਿੰਘ ਉੱਚੇ ਦਰਖਤ ਦੇ ਉੱਤੇ ਲੁਕਿਆ ਰਹਿੰਦਾ ਹੁੰਦਾ ਸੀ, ਸੰਘਣੇ ਪੱਤਿਆਂ ਵਾਲੇ, ਉਹ ਆਸੇ ਪਾਸੇ ਸਾਰੇ ਨਿਗਾਹ ਰੱਖਦਾ ਸੀ ਦੂਰ ਦੂਰ। ਉਹਨੂੰ ਉਹਦਾ ਕੋਲਡ ਵਰਡ ਸੀ ਟਾਂਗੂ ਸਿੰਘ, ਇਹ ਨਾਂ ਨਹੀਂ ਸੀ ਸਿੰਘ ਦਾ, ਇਹ ਕੋਲਡ ਵਰਡ ਹੈ ਵੀ ਜਿਹੜਾ ਵੀ ਉੱਚੇ ਦਰਖਤ 'ਤੇ ਲੁਕਿਆ ਹੁੰਦਾ ਸੀ ਉਹਨੂੰ ਟਾਂਗੂ ਸਿੰਘ ਕਹਿੰਦੇ ਸੀ, ਜਿਵੇਂ ਕਿ ਸੂਗੇ ਨੂੰ ਬਿਜਲਾ ਸਿੰਘ ਕਹਿੰਦੇ ਸੀ, ਜਿਹੜਾ ਸੂਗਿਆ ਹੁੰਦਾ ਸੀ ਉਹਨਾਂ ਦਾ ਕੋਲਡ ਵਰਡ ਸੀ ਬਿਜਲਾ ਸਿੰਘ, ਇਹ ਖਾਲਸਾ ਫੌਜਾਂ ਦੇ ਕੋਲਡ ਵਰਡ ਸੀ। ਤਾਂ ਹੁਣ ਜਿਸ ਵੇਲੇ ਉਹ ਤਾਂ ਤੁਰ ਗਏ ਲਿਖ ਕੇ, ਉੱਧਰ ਟਾਂਗੂ ਸਿੰਘ ਨੇ ਆ ਕੇ ਦੱਸਿਆ, ਪਾਤਸ਼ਾਹ ਕੁਝ ਮੀਲਾਂ ਦੇ ਉੱਤੇ ਧੂੜ ਉੱਡਦੀ ਹੈ ਅਤੇ ਲੱਗਦਾ ਵਜੀਦਾ ਫੌਜਾਂ ਲੈ ਕੇ ਆ ਰਿਹਾ, ਅਤੇ ਆਪਾਂ ਨੂੰ ਕੋਈ ਇੰਤਜ਼ਾਮ ਕਰਨਾ ਚਾਹੀਦਾ ਜਿਵੇਂ ਆਪ ਜੀ ਦਾ ਹੁਕਮ ਹੈ, ਹੋਣਾ ਤਾਂ ਉਵੇਂ ਹੀ ਹੈ, ਪਰ ਧੂੜ ਉੱਡਦੀ ਹੈ, ਲੱਗਦਾ ਵੀ ਫੌਜਾਂ ਆ ਰਹੀਆਂ, ਇਹ ਦੱਸਦਾ। ਜਦੋਂ ਇਹ ਦੱਸਿਆ, ਲਓ ਜੀ ਹੁਣ ਗੁਰੂ ਜੀ ਇੱਥੋਂ ਚਾਲੇ ਪਾਉਂਦੇ ਨੇ, ਇੱਥੋਂ ਤੱਕ ਆਪਾਂ ਕੱਲ੍ਹ ਵਿਚਾਰ ਲਿਆ ਸੀ, ਇੱਥੋਂ ਚਾਲੇ ਪਾਏ ਹੁਣ ਰਾਮਿਆਣੇ ਤੋਂ, ਗੁਰੂ ਜੀ ਆਪਣੇ ਜਾਨ ਭਾਈ ਘੋੜੇ ਦੇ ਉੱਤੇ ਸਵਾਰ ਹੋਏ। ਜਿਸ ਵੇਲੇ ਚਾਲੇ ਪਾਏ, ਆਪਣੇ ਕਮਰ ਨਾਲ ਵੱਧੀ ਹੋਈ ਕਿਰਪਾਨ ਦੇ ਮੁੱਠੇ ਨੂੰ ਟੋਹ ਕੇ ਵੇਖਿਆ, ਪੱਥੇ ਵਿਚਲੇ ਤੀਰਾਂ ਦਾ ਅੰਦਾਜ਼ਾ ਲਾਇਆ, ਕਿਤੇ ਗੁਰੂ ਸਾਹਿਬ ਨੇ ਮੋਢੇ ਤੋਂ ਲਾ ਕੇ ਕਮਾਨ ਦੀ ਤੰਦੀ ਨੂੰ ਪਰਖਿਆ, ਤੇ ਗੁਰੂ ਸਾਹਿਬ ਜੀ ਜਾ ਰਹੇ ਨੇ ਵੀ ਕਿਸੇ ਯੋਗ ਥਾਂ ਤੇ ਮੋਰਚਾ ਲਾ ਕੇ ਵਜੀਦੇ ਦਾ ਮਾਣ ਤਾਨ ਕਰਾਂਗੇ। ਚਾਲੇ ਪਾਤੇ ਇੱਥੋਂ, ਇੱਥੋਂ ਚਾਲੇ ਪਾਏ ਜਿਸ ਵੇਲੇ, ਤੇ ਮਗਰ ਹੀ ਫਿਰ ਮਾਲਵੇ ਦੇ ਸਿੰਘਾਂ ਦੀ ਫੌਜ ਬਾਬਾ ਦਾਨ ਸਿੰਘ ਦੀ ਅਗਵਾਈ ਦੇ ਵਿੱਚ ਨਾਲ ਹੀ ਚੱਲ ਪਈ। ਇੱਥੋਂ ਆ ਇਤਿਹਾਸ ਦੇ ਵਿੱਚ ਇੱਥੇ ਆ ਗਿਆ, ਬਾਬਾ ਦਾਨ ਸਿੰਘ ਦੀ ਅਗਵਾਈ ਦੇ ਵਿੱਚ ਮਾਲਵੇ ਦੇ ਜਿਹੜੇ ਸਾਰੇ ਆਸੇ ਪਾਸੇ ਪਿੰਡਾਂ 'ਚੋਂ ਬਹਿਬਲ, ਸਰਾਵਾਂ, ਜੈਤੋ, ਦੀਨਾ, ਇੱਥੋਂ ਸਾਰੀ ਭਰਤੀ ਹੋਈ ਸੀ, ਇੱਥੋਂ ਭਰਤੀ ਹੋਈ ਸੀਗੀ। ਸੋ ਇਹ ਬਾਬਾ ਦਾਨ ਸਿੰਘ ਦੀ ਅਗਵਾਈ ਦੇ ਵਿੱਚ ਸਾਰੇ ਮਾਲਵੇ ਦੇ ਸਿੰਘ ਸੀ ਜਿਹੜੇ, ਤਾਂ ਅਤੇ ਉਹ ਨੌਜਵਾਨ ਉਹ ਵੀ ਚੱਲ ਪਏ ਪਿੱਛੇ। ਇੱਧਰ ਤਾਂ ਹੁਣ ਚਾਲੇ ਪਾ ਦਿੱਤੇ, ਉੱਧਰਲਾ ਪਾਸਾ ਵੀ ਕਹਿ ਦੇਵਾਂ, ਇਹ ਰਿਪੀਟ ਕਰ ਰਿਹਾ ਮੈਂ ਦੁਬਾਰਾ ਅੱਜ ਫਿਰ। ਉੱਧਰਲੇ ਪਾਸੇ ਜਿਸ ਵੇਲੇ ਥੋੜ੍ਹੀ ਕੁ ਦੂਰ ਗਏ,
एकदम जिहड़े बाकी दे सिंघ सी 36 जिन्हां दखल कीते नहीं उह कहिंदे वी तुसीं मरवाता सानूं ਉਹ ਤੁਸੀਂ ਚੌਧਰੀ ਨੂੰ ਇੱਥੇ ਆ ਕੇ ਨਵੀਂ ਗੱਲ ਕਰਨ ਲੱਗੇ ਭਾਗ ਸਿੰਘ ਨੂੰ ਕਹਿੰਦੇ ਤੂੰ ਮੱਤਾਂ ਦੇਣ ਲੱਗ ਗਿਆ ਗੁਰੂ ਨੂੰ ਆਪਾਂ ਗੁਰੂ ਦੇ ਸਿੱਖ ਹੈ ਕਿ ਗੁਰੂ ਹੈ ਤੂੰ ਅੱਡੀ ਮੱਤਾਂ ਦੇਣ ਲੱਗ ਗਿਆ ਉੱਥੇ ਜਾ ਕੇ ਸੁਲਾਹ ਕਰਾ ਦੇਣੀ ਜੀ ਤਾਂ ਪੈ ਗਏ ਕਹਿੰਦੇ ਬਦਾਬ ਕੀ ਸਾਰੇ ਹੋ ਗਏ ਅਸੀਂ ਕਿਉਂਕਿ ਜਥਾ ਇੱਕ ਸੀ ਨਾ ਸਾਰਾ ਉਹ ਤਾਂ ਹੁਣ ਸਾਰੇ ਬਦਾਬੀਆਂ ਦੇ ਵਿੱਚ ਹੋ ਗਏ ਸਾਰੇ ਉਹ ਤਾਂ ਹੁਣ ਸਾਰੇ ਬਦਾਬੀਆਂ ਦੇ ਵਿੱਚ ਹੋ ਗਏ ਉਹ ਕਹਿੰਦੇ ਵੀ ਸਾਨੂੰ ਵੀ ਤੁਸੀਂ ਮਰਵਾਤਾ ਅਸੀਂ ਵੀ ਬਦਾਬੀਏ ਹੋ ਗਏ ਤੁਹਾਡੇ ਦੇ ਨਾਲ ਹੁਣ ਅਤੇ ਸਾਨੂੰ ਤੁਸੀਂ ਦੱਸਿਆ ਸੀਗਾ ਵੀ ਆਹ ਗੱਲ ਕਰਾਂਗੇ ਜਾ ਕੇ ਜਿਸ ਵੇਲੇ ਜੀ ਇੰਨਾ ਕਿਹਾ ਅਤੇ ਉੱਧਰੋਂ ਗੱਲ ਮਕਾਓ ਇੰਨੇ ਨੂੰ ਪਤਾ ਲੱਗ ਗਿਆ ਵੀ ਫੌਜਾਂ ਤਾਂ ਆ ਰਹੀਆਂ ਨੇੜੀ ਉਹਨਾਂ ਨੂੰ ਵੀ ਪਤਾ ਲੱਗ ਗਿਆ ਉਸੇ ਵੇਲੇ ਕੀ ਕੀਤਾ ਮਾਤਾ ਭਾਗ ਕੌਰ ਨੇ ਬੰਗਾਰ ਪਾਤੀ ਲਕੀਰ ਖਿੱਚਤੀ ਅਤੇ ਨਾਲ ਤਾੜਨਾ ਕੀਤੀ ਵੀ ਕੀ ਕਰੋਗੇ ਗੁਰੂ ਤੋਂ ਬੇਮੁੱਖ ਹੋ ਕੇ ਘਰੇ ਜਾ ਕੇ ਲਾਣਤਾਂ ਪੈਣਗੀਆਂ ਲੋਕ ਤਾਨੇ ਮਾਰਨਗੇ ਅਤੇ ਗੁਰੂ ਤੋਂ ਬੇਮੁੱਖ ਹੋ ਕੇ ਜਿਉਂ ਕੇ ਕੀ ਕਰਨਾ ਤਾਂ ਫੂਕਣਾ ਹੀ ਹੁੰਦਾ ਨਾ ਅਨਫੂਕਣਾ ਹੀ ਰਹਿ ਜੂ ਜਿਸ ਵੇਲੇ ਮਾਤਾ ਭਾਗ ਕੌਰ ਨੇ ਲਕੀਰ ਖਿੱਚਤੀ ਵੀ ਜਿਹਨੇ ਗੁਰੂ ਤੋਂ ਸੀ ਸਵਾਰਨਾ ਹੈ ਅਤੇ ਉਹ ਆ ਲਕੀਰ ਟੱਪ ਕੇ ਆ ਜਾਉ ਉਸੇ ਵੇਲੇ ਛਾਲਾ ਮਾਰ ਕੇ ਸਾਰੇ ਸਿੰਘ ਲਕੀਰ ਟੱਪ ਗਏ ਅਤੇ ਜਿਹਨਾਂ ਨੇ ਦਸਤ ਕੀਤੇ ਸੀ ਬਦਾਵੇ ਅਤੇ ਚਾਰਾਂ ਨੇ ਉਹ ਵੀ ਲਕੀਰ ਟੱਪ ਕੇ ਆ ਗਏ ਹੁਣ ਘਰੇ ਨਹੀਂ ਮੁੜ ਗਏ ਕਿਤੇ ਭਾਵ ਕਿ ਬਦਾਵਾ ਲਿਖਣ ਵਾਲੀ ਗਲਤੀ ਤਾਂ ਕਰ ਬੈਠੇ ਦਸਤ ਚਾਰ ਨਹੀਂ ਕੀਤੇ ਉਹਨਾਂ ਨੂੰ ਵੀ ਆਪਣੀ ਗਲਤੀ ਦਾ ਅਹਿਸਾਸ ਕੁਝ ਮਿੰਟਾਂ ਦੇ ਬਾਅਦ ਹੀ ਹੋ ਗਿਆ ਘੰਟੇ ਅੱਧੇ ਘੰਟੇ ਬਾਅਦ ਮਿੰਟਾਂ ਦੇ ਬਾਅਦ ਹੀ ਚਲੋ ਕਿੰਨੇ ਵੱਡੇ ਭਾਗ ਫਿਰ ਵੀ ਕੁਝ ਮਿੰਟਾਂ ਬਾਅਦ ਹੀ ਆਪਣੀ ਗਲਤੀ ਦਾ ਅਹਿਸਾਸ ਕਰ ਲਿਆ ਆਪਾਂ ਆਪਾਂ ਕਈ ਵਾਰੀ ਗੁਰੂ ਤੋਂ ਬੇਮੁੱਖ ਹੋਏ ਰਹਿੰਦੇ ਆਪਾਂ ਨੂੰ ਅਹਿਸਾਸ ਹੀ ਨਹੀਂ ਹੁੰਦਾ ਵੀ ਅਸੀਂ ਬਦਾਵੀਏ ਹੋਏ ਫਿਰਦੇ ਹਾਂ ਆਪਾਂ ਨੂੰ ਕਈ ਵਾਰੀ ਅਹਿਸਾਸ ਨਹੀਂ ਹੁੰਦਾ ਕਈਆਂ ਨੂੰ ਉਹਨਾਂ ਨੂੰ ਤਾਂ ਕੁਝ ਮਿੰਟਾਂ ਬਾਅਦ ਹੀ ਅਹਿਸਾਸ ਹੋ ਗਿਆ ਕੁਝ ਮਿੰਟਾਂ ਬਾਅਦ ਹੀ ਅਤੇ ਉਹ ਸਾਰੇ ਹੀ ਆ ਗਏ ਲੀਕ ਟੱਪ ਕੇ ਵੀ ਵਜੀਦਾ ਲੈ ਕੇ ਆ ਰਿਹਾ ਫੌਜਾਂ ਅਤੇ ਆਪਾਂ ਮੂਹਰੇ ਹੋ ਕੇ ਮੋਰਚੇ ਲਾਵਾਂਗੇ ਮੂਹਰੇ ਹੋ ਕੇ ਆਪਾਂ ਮੁਕਾਬਲਾ ਕਰਾਂਗੇ ਆਪਣੇ ਜਿਉਂਦੇ ਜੀ ਵਜੀਦਾ ਅੱਗੇ ਨਹੀਂ ਲੰਘ ਸਕਦਾ ਅੱਗੇ ਨਹੀਂ ਜਾ ਸਕਦਾ ਆਪਾਂ ਅੱਗੇ ਹੋ ਕੇ ਸ਼ਹੀਦੀਆਂ ਪਾਵਾਂਗੇ ਅਤੇ ਜਿਹੜਾ ਬਦਾਵਾ ਲਿਖ ਬੈਠੇ ਗਲਤੀ ਕਰਤੀ ਅਤੇ ਖੂਨ ਦਾ ਪੋਚਾ ਮਾਰਨਾ ਖੂਨ ਦਾ ਪੋਚਾ ਮਰਵਾਉਣਾ ਅਤੇ ਇੱਦਾਂ ਉੱਥੇ ਫੈਸਲਾ ਹੋ ਗਿਆ ਲਓ ਜਿਸ ਵੇਲੇ ਫੈਸਲਾ ਹੋ ਗਿਆ ਅਤੇ ਹੁਣ ਉਹ ਕੀ ਹੋਇਆ ਉੱਧਰੋਂ ਉਹ ਵੀ ਮਗਰੀ ਚੱਲ ਪਏ ਉੱਥੋਂ ਫੈਸਲਾ ਦੋ ਤਿੰਨ ਮੀਲ ਤੋਂ ਹੀ ਮੁੜਿਆ ਇਹ ਬਸ ਹੁਣ ਦਸਮੇਸ਼ ਪਿਤਾ ਵਰਗੀ ਸ਼ਖਸੀਅਤ ਨੂੰ ਛੱਡ ਕੇ ਜਾਣਾ ਕਿੱਥੇ ਸੀ ਚਲੋ ਕਈ ਵਾਰੀ ਹੋ ਜਾਂਦੀ ਹੈ ਗਲਤੀ ਕੀ ਗੱਲ ਹੈ ਗਲਤੀ ਦਾ ਅਹਿਸਾਸ ਵੀ ਕੁਝ ਮਿੰਟਾਂ ਬਾਅਦ ਹੀ ਹੋ ਗਿਆ ਚਲੋ ਜਿਸ ਵੇਲੇ ਲਓ ਜੀ ਉਹ ਵੀ ਮਗਰੀ ਆ ਗਏ ਹੁਣ ਪਿੱਛੇ ਆ ਗਏ ਇੱਧਰ ਦਸਮੇਸ਼ ਪਿਤਾ ਜੀ ਹੁਣ ਅੱਗੇ ਨੇ ਯਾਦ ਰੱਖਿਓ ਹੁਣ ਕਾਫਲੇ ਦਾ ਨਕਸ਼ਾ ਬਣਾ ਲਓ ਉਦੋਂ ਥੋੜ੍ਹੀ ਕੁ ਵਿੱਥ ਦੇ ਉੱਤੇ ਬਾਬਾ ਦਾਨ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਾਰੇ ਮਾਲਵੇ ਦੇ ਜਾ ਰਹੇ ਨੇ ਸਿੰਘ ਉਦੋਂ ਪਿੱਛੇ ਥੋੜ੍ਹਾ ਕੁ ਮੀਲ ਕੁ ਪਿੱਛੇ ਉਹ ਵੀ ਆ ਗਏ ਮਗਰੀ ਆ ਗਏ ਜਿਹੜੇ ਲਿਖ ਕੇ ਗਏ ਸੀ ਬਦਾਵਾ ਤਾਂ ਉਹ ਜਥਾ ਵੀ ਸਾਰਾ ਪਿੱਛੇ ਹੀ ਆ ਰਿਹਾ 40 ਕੁ ਸਿੰਘਾਂ ਦਾ ਨਾਲ ਮਾਤਾ ਭਾਗ ਕੌਰ ਹੈ ਇੱਧਰ ਹੁਣ ਦਸਮੇਸ਼ ਪਿਤਾ ਜੀ ਫਿਰ ਰਾਮੇ ਆਣੇ ਤੋਂ ਫਿਰ ਤੁਹਾਨੂੰ ਪਤਾ ਕਿ ਮੱਲਣ ਹੈ ਗੁੜੀ ਸਿੰਘ ਹੁਣ ਤਾਂ ਮੈਂ ਨਾ ਹੀ ਲੈ ਦੇਵਾਂ ਤੁਹਾਨੂੰ ਪਤਾ ਹੀ ਸਾਰਾ ਇਲਾਕੇ ਦਾ ਮੱਲਣ ਗੁੜੀ ਸਿੰਘ ਕੋਈ ਨਾਂ ਵਿੱਚ ਰਹਿ ਗਿਆ ਤਾਂ ਮੈਨੂੰ ਮਾਫ਼ ਕਰ ਦਿਓ ਫਿਰ ਮੱਲਣ ਗੁੜੀ ਸਿੰਘਰ ਤੋਂ ਫਿਰ ਅੱਗੇ ਕੌਣੀ ਆ ਜਾਂਦਾ ਦੋਦਾ ਆ ਜਾਂਦਾ ਭੁੱਲਰ ਆ ਜਾਂਦਾ ਅੱਗੇ ਫਿਰ ਇੱਦਾਂ ਪਿੰਡਾਂ ਤਹਿ ਕਰਦੇ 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 ਖਦਰਾਣੇ ਦੀ ਢਾਬ 'ਤੇ ਪਹੁੰਚ ਗਏ ਖਦਰਾਣੇ ਦੀ ਢਾਬ 'ਤੇ ਪਹੁੰਚੇ ਜਿਸ ਵੇਲੇ ਖਦਰਾਣੇ ਦੀ ਢਾਬ ਤੋਂ ਨਾ ਪੱਛਮ ਵਾਲੇ ਪਾਸੇ ਉੱਚੀ ਟਿੱਬੀ ਸੀ ਦਸਮੇਸ਼ ਪਿਤਾ ਜੀ ਨੇ ਆਪਣਾ ਮੋਰਚਾ ਉੱਥੇ ਲਾ ਲਿਆ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ ਇੱਥੇ ਟਿੱਬਾ ਸੀ ਉਸ ਸਮੇਂ ਦੇ ਵਿੱਚ ਉਹ ਖਦਰਾਣੇ ਢਾਬ ਤੋਂ ਪੱਛਮ ਵਾਲੇ ਪਾਸੇ ਹੋ ਗਿਆ ਨਾ ਤਾਂ ਉੱਥੇ ਜਾ ਕੇ ਮੋਰਚਾ ਲਾ ਲਿਆ ਅਤੇ ਨਾਲ ਨਾਲ ਕਿਉਂਕਿ ਪਾਣੀ ਦਾ ਹੋਰ ਬਹੁਤੇ ਸਰੋਤ ਹੈ ਨਹੀਂ ਸੀ ਸੋ ਜੰਗੀ ਨੁਕਤਾ ਨਗਾਹ ਤੋਂ ਗੱਲ ਠੀਕ ਹੋ ਗਈ ਤਾਂ ਅਤੇ ਇੱਧਰ ਫਿਰ ਜਿਸ ਵੇਲੇ ਹੁਣ ਵਜੀਦਾ ਲੈ ਕੇ ਫੌਜਾਂ ਆ ਰਿਹਾ ਇਹ ਢਾਬ ਦੇ ਉੱਤੇ ਮੈਂ ਗੱਲ ਕਹਿ ਦੇਵਾਂ ਇਹ ਉਸ ਵੇਲੇ ਤਿੰਨ ਢਾਬਾਂ ਸੀ ਇਸ ਜੰਗਲ ਦੇ ਵਿੱਚ ਕਿਉਂਕਿ ਜੰਗਲ ਹੁੰਦਾ ਸੀ ਇਲਾਕਾ ਇਹ ਤਿੰਨ ਖੱਤਰੀ ਭਰਾ ਸੀ ਖਿਦਰਾਣਾ ਧਿੰਗਾਣਾ ਰੋਪਾਣਾ ਇਹਨਾਂ ਤਿੰਨਾਂ ਨੇ ਢਾਬਾਂ ਬਣਾਈਆਂ ਸੀ ਪਾਣੀ ਇਕੱਠਾ ਕਰਨ ਵਾਸਤੇ ਮੀਂਹ ਦਾ ਕਿ ਉਹਨਾਂ ਸਮਿਆਂ 'ਚ ਪਾਣੀ ਇਕੱਠਾ ਕਰਦੇ ਕਿੰਨੀ ਕਿੱਲਤ ਹੁੰਦੀ ਸੀ ਨਾ ਤਾਂ ਅਤੇ ਫਿਰ ਇਹ ਤਿੰਨ ਢਾਬਾਂ ਸੀ ਇਹਨੂੰ ਕਹਿੰਦੇ ਖਿਦਰਾਣੇ ਦੀ ਢਾਬ ਰੋਪਾਣੇ ਦੀ ਢਾਬ ਧਿੰਗਾਣੇ ਦੀ ਢਾਬ ਇਹ ਤਿੰਨ ਢਾਬਾਂ ਸੀ ਸਮਾਂ ਪਾ ਕੇ ਕੀ ਹੋਇਆ ਰੋਪਾਣਾ ਪਿੰਡ ਅੱਡ ਵੱਸ ਗਿਆ
पिंड देखो रपाणा तो भी पता ही है तिंगाणा पिंड वस गया ते खदराणे दी ढाब ते आनंदपुर साहब माफ कर देना मुक्तसर साहब लो जिस वेले लो जी मोर्चे ला ले इधर जिहड़े सिंह गए सी पिछों इन्हां ने जिहड़े पास्यों आ रहा पूर्व वाले पास्यों बजीता अगे जाके मोर्चे ला ले ਵੀ ਪਹਿਲਾਂ ਆਪਾਂ ਸ਼ਹੀਦੀਆਂ ਪਾਵਾਂਗੇ ਫਿਰ ਅੱਗੇ ਜਾ ਸਕਦੇ ਜਿਉਂਦੇ ਜੀ ਆਪਾਂ ਅੱਗੇ ਨਹੀਂ ਜਾ ਸਕਦੇ ਇਹ ਸਾਰਾ ਜਿਹੜਾ ਜਥਾ ਸੀ ਨਾ ਜਿਹਦੇ ਵਿੱਚੋਂ ਚਾਰ ਸਿੰਘਾਂ ਨੇ ਦਸਤਕ ਕੀਤੀ ਸੀ ਬਦਾਵੇ ਤੇ ਇਹਨਾਂ ਨੇ ਅੱਗੇ ਹੋ ਕੇ ਮੋਰਚੇ ਲਾ ਲਏ ਅੱਗੇ ਹੋ ਕੇ ਜਿਸ ਵੇਲੇ ਅੱਗੇ ਆ ਕੇ ਮੋਰਚੇ ਮੰਨ ਲਏ ਤੇ ਫੌਜਾਂ ਚੜਾਈਆਂ ਜਦੋਂ ਫੌਜਾਂ ਚੜਾਈਆਂ ਤੇ ਆਸੇ ਪਾਸੇ ਇਹਨਾਂ ਨੇ ਝਾੜਿਆਂ 'ਚ ਮੋਰਚੇ ਲਾਏ ਹੋਏ ਸੀ ਜਦੋਂ ਨੇੜੇ ਆਈਆਂ ਫੌਜਾਂ ਬਸ ਇੱਕਦਮ ਜਕਾਰੇ ਗੂੰਜੇ ਤੇ ਫੌਜਾਂ ਰੋਕ ਲਈਆਂ ਹੱਲਾ ਬੋਲ ਦਿੱਤਾ ਇਤਿਹਾਸ ਦੱਸਦਾ ਵੀ ਸਿੰਘ ਇੰਨੀ ਫੁਰਤੀ ਦੇ ਨਾਲ ਬਜੀਦ ਦੀਆਂ ਫੌਜਾਂ ਦੇ ਵਿੱਚ ਜਾ ਵੜੇ ਐਸਾ ਖੰਡਾ ਖੜਕਾਇਆ ਜਿਵੇਂ ਕੋਈ ਨਾ ਕਹਿੰਦੇ ਬੱਬਰ ਸ਼ੇਰ ਭੇਡਾਂ ਦੇ ਵਾੜੇ ਵਿੱਚ ਆ ਵੜਿਆ ਹੁੰਦਾ ਹੈ ਐਂ ਹਲਾਰ ਤੇ ਕਲਾਵੀ ਇੱਕਦਮ ਪੈ ਗਏ ਟੁੱਟ ਕੇ ਜਦੋਂ ਇੱਕਦਮ ਪੈ ਗਏ ਟੁੱਟ ਕੇ ਕਿੰਨੇ ਖਿਲਾਰ ਦਿੱਤੇ ਤੇ ਦੱਸਦਾ ਕਹਿੰਦੇ ਕੰਡੇ ਝਾੜੀਆਂ ਵੀ ਲਹੂ ਲਹਾਨ ਹੋ ਗਏ ਕੰਡੇ ਝਾੜੀਆਂ ਵੀ ਤੇ ਨਾਲ ਨਾਲ ਹੁਣ ਮਹਾਂ ਸਿੰਘ ਵਰਗੇ ਯੋਧੇ ਉਹ ਜਥੇ ਵਿੱਚ ਜੋ ਸਾਰੇ ਹੈ ਜੂਝਦੇ ਵੀ ਫਿਰਦੇ ਹੈ ਤੇ ਨਾਲ ਨਾਲ ਅੱਗੋਂ ਹੋ ਹੋ ਕੇ ਕਿਉਂ ਕਿਉਂਕਿ ਇਹਨਾਂ ਨੂੰ ਅਹਿਸਾਸ ਹੈ ਆਪਣੀ ਗਲਤੀ ਦਾ ਵੀ ਗਲਤੀ ਕਰ ਬੈਠੇ ਬਦਾਵੇ ਵਾਲੀ ਇਸ ਕਰਕੇ ਅੱਗੇ ਹੋ ਹੋ ਕੇ ਜੂਝਦੇ ਨੇ ਤੇ ਬਜੀਦੇ ਦੀਆਂ ਫੌਜਾਂ ਨੂੰ ਬਿਲਕੁਲ ਰੋਕਾਂ ਲਾ ਦਿੱਤੀਆਂ ਤੇ ਕਿੰਨੇ ਕਹਿ ਲਓ ਬਜੀਦੇ ਦੀਆਂ ਫੌਜਾਂ ਕਿੰਨੀਆਂ ਪਹਿਲੇ ਹੱਲੇ ਦੇ ਵਿੱਚ ਹੀ ਸਿੰਘਾਂ ਦੇ ਹੱਥੋਂ ਮਾਰੀਆਂ ਗਈਆਂ ਤੇ ਜੰਗ ਹੋਣਾ ਸ਼ੁਰੂ ਹੋ ਗਿਆ ਅੰਦਰ ਕਿੱਦਾਂ ਦੇ ਖਿਆਲ ਉੱਠਦੇ ਨੇ ਮਹਾਂ ਸਿੰਘ ਵਰਗਿਆਂ ਦੇ ਅੱਜ ਲੱਗ ਜੇ ਗੁਰਾਂ ਦੇ ਲੇਖੇ ਪਾਪਣ ਜਿੰਦੜੀ ਪਾਪਣ ਜਥਾ ਸੀ ਅੱਗੇ ਹੋ ਹੋ ਕੇ ਜੂਝਿਆ ਤੇ ਬਜੀਦੇ ਦੀਆਂ ਫੌਜਾਂ ਨੂੰ ਰੋਕਾਂ ਲਾ ਦਿੱਤੀਆਂ ਇਹ ਤਾਂ ਦਸਮੇਸ਼ ਪਿਤਾ ਨੇ ਵੇਖਿਆ ਜਦੋਂ ਵੀ ਬਜੀਦੇ ਦੀਆਂ ਫੌਜਾਂ ਤਾਂ ਅੱਗੇ ਘੇਰ ਲਈਆਂ ਤਾਂ ਗੁਰੂ ਸਾਹਿਬ ਨੇ ਵੀ ਸਿੰਘ ਕੁਝ ਭੇਜੇ ਜੰਗ ਜੰਗ ਬਹੁਤ ਤੇਜ਼ ਹੋ ਚੁੱਕਿਆ ਹੈ ਹੁਣ ਨਾਲ ਹੀ ਬਾਕੀ ਦੇ ਸਿੰਘ ਵੀ ਰਲ ਗਏ ਬਾਬਾ ਦਾਨ ਸਿੰਘ ਦੀ ਗਵਾਈ ਵਾਲੇ ਜਿਹੜੇ ਸਿੰਘ ਸੀ ਉਹ ਵੀ ਨਾਲ ਹੀ ਰਲ ਗਏ ਇਹਨਾਂ ਚਾਲੀਆਂ ਦੇ ਜਿਸ ਵੇਲੇ ਜੰਗ ਹੁੰਦਾ ਰਿਹਾ ਇੱਧਰ ਦਸਮੇਸ਼ ਪਿਤਾ ਵੀ ਟਿੱਬੀ ਤੋਂ ਕੋਈ ਕੋਈ ਤੀਰ ਛੱਡ ਦਿੰਦੇ ਆਪਣੀ ਮੌਜ ਵਿੱਚ ਪਤਾ ਨਹੀਂ ਇੱਕੋ ਤੀਰ ਕਿੰਨਿਆਂ ਨੂੰ ਵਿੰਨ ਜਾਂਦਾ ਸੋ ਕਪੂਰੇ ਨੂੰ ਵੀ ਨਾਲ ਗ੍ਰਿਫਤਾਰ ਕਰਕੇ ਲੈ ਕੇ ਆਏ ਸੀ
ਇਹ ਵਜੀਦੇ ਦੀਆਂ ਫੌਜਾਂ ਕੋਟਕਪੂਰੇ ਤੋਂ ਉਹਨੂੰ ਗ੍ਰਿਫਤਾਰ ਕਰ ਲਿਆ ਸੀਗਾ ਵੀ ਤੂੰ ਅੱਗੇ ਅੱਗੇ ਰਾਹ ਦੱਸੀ। ਚਾਹੁੰਦਾ ਹੋਇਆ ਵੀ ਹੁਣ ਕਪੂਰਾ ਜਦੋਂ ਗ੍ਰਿਫਤਾਰ ਹੀ ਕਰ ਲਿਆ ਅਤੇ ਨਾਲ ਫਿਰ ਉਹਨਾਂ ਦੇ ਆਉਣਾ ਪਿਆ ਨਾ, ਇਉਂ ਜਾਂ ਇਉਂ ਕਹਿ ਸਕਦੇ ਹਾਂ ਵੀ ਤਣੋ ਕਪੂਰਾ ਉਸ ਵੇਲੇ ਵਜੀਦੇ ਦੀਆਂ ਫੌਜਾਂ ਦੇ ਨਾਲ ਸੀ ਪਰ ਮਨੋ ਉਹ ਗੁਰੂ ਸਾਹਿਬ ਦੇ ਨਾਲ ਹੀ ਰਿਹਾ। ਤਣ ਤਾਂ ਫਿਰ ਗ੍ਰਿਫਤਾਰ ਹੀ ਕਰ ਲਿਆ ਜਦੋਂ ਉਹਨਾਂ ਨੂੰ ਚੁੱਕ ਲਿਆ ਨਾਲ ਹੀ, ਤਣੋ ਭਾਵੇਂ ਉਹਨਾਂ ਦੇ ਨਾਲ ਸੀ ਪਰ ਮਨੋ ਗੁਰੂ ਦੇ ਨਾਲ ਹੀ ਸੀ। ਅਤੇ ਇਹਨੂੰ ਪੁੱਛਣਾ ਕੀਤਾ ਸੀ ਫਿਰ ਜਦੋਂ ਪਿਆਸ ਲੱਗੀ ਪਾਣੀ, ਕਪੂਰਾ ਕਹਿੰਦਾ ਪਾਣੀ ਕਿੱਥੇ ਭਾਲ ਦਿਓ ਮਰ ਜਾਊਂਗੇ ਤਾਂ ਹੈ ਹੀ ਪਾਣੀ ਕਿੱਥੇ, ਜਦ ਕਿ ਢਾਬਾ ਹੋਰ ਵੀ ਸੀ ਪਰ ਉਹ ਕਹਿੰਦਾ ਪਾਣੀ ਕਿਤੇ ਨਹੀਂ ਮਿਲਣਾ ਤੀਤੀ ਕੋਹਦੇ ਵਿੱਚ ਕਿਤੇ ਅਤੇ ਆਏ ਮਰ ਜਾਊਂਗੇ, ਪਾਣੀ ਇੱਥੇ ਕਿੱਥੇ ਹੈ, ਇੱਕੋ ਹੀ ਸਰੋਤ ਹੈ ਪਾਣੀ ਦਾ ਜਿੱਥੇ ਗੁਰੂ ਕੀਆਂ ਫੌਜਾਂ ਦਾ ਕਬਜ਼ਾ, ਮੋਰਚੇ ਲੱਗੇ ਹੋਏ ਆ ਸਿੰਘਾਂ ਦੇ, ਹੋਰ ਪਾਣੀ ਕਿਤੇ ਨਹੀਂ। ਸੋ ਭਾਵ ਇੱਥੇ ਗੁਰੂ ਨਾਲ ਵਫਾਦਾਰੀ ਨਿਭਾਈ ਕਪੂਰੇ ਨੇ। ਅਤੇ ਜਦੋਂ ਉਹਨਾਂ ਨੂੰ ਕਿਹਾ ਇੱਥੇ ਪਾਣੀ ਕਿੱਥੇ ਲੱਭਦੇ ਹੋ ਅਤੇ ਵਜੀਦਾ ਆਪਣੇ ਬੱਚੇ ਖੁੱਚੇ ਫੌਜੀ ਲੈ ਕੇ ਮੈਦਾਨ ਛੱਡ ਕੇ ਭੱਜ ਗਿਆ, ਭੱਜ ਗਿਆ, ਬਹੁਤੇ ਤਾਂ ਇਹਨਾਂ ਦੇ ਫੌਜੀ ਮਾਰੇ ਗਏ। ਮੈਦਾਨ ਕਹਿਣ ਦਾ ਭਾਵ ਸਿੰਘਾਂ ਦੇ ਹੱਥ ਰਿਹਾ। ਅਤੇ ਜਿਸ ਵੇਲੇ ਫੌਜਾਂ ਭੱਜ ਗਈਆਂ ਵਜੀਦੇ ਦੀਆਂ, ਦਸਮੇਸ਼ ਪਿਤਾ ਜੀ ਟਿੱਬੀ ਤੋਂ ਉੱਤਰ ਕੇ ਆਏ, ਆਪਣੇ ਟਿੱਬੀ ਵਾਲੇ ਮੋਰਚੇ ਤੋਂ ਉੱਤਰ ਕੇ ਆਏ ਮੈਦਾਨੀ ਜੰਗ ਜਿੱਥੇ ਜੰਗ ਹੋਇਆ। ਅਤੇ ਉੱਥੇ ਵੀ ਫਿਰ ਸ਼ਹੀਦ ਸਿੰਘਾਂ ਦੇ ਮੁੱਖ ਆਪਣੇ ਹਜ਼ੂਰੇ ਨਾਲ ਸਾਫ਼ ਕਰਦੇ ਹੋਏ, ਪਿਆਰ ਦਿੰਦੇ ਹੋਏ, ਆਹ ਮੇਰਾ 5,000, ਮੇਰਾ 10,000, ਮੇਰਾ 20,000, ਮੇਰਾ 50,000, ਇੱਦਾਂ ਦੇ ਵਚਨ ਕਰ ਰਹੇ ਹੈ। ਇਹ ਕਿੱਦਾਂ ਭਾਵ ਕਿ ਜਿੰਨਾ ਵੀ ਕੋਈ ਅੱਗੇ ਵੱਧ ਵੱਧ ਕੇ, ਜਿੰਨਾ ਵੀ ਕੋਈ ਖਲਾਣੀ ਢਾਬ ਤੋਂ ਅੱਗੇ ਵੱਧ ਵੱਧ ਕੇ ਜੂਝਿਆ, ਉਸ ਹਿਸਾਬ ਦੇ ਨਾਲ ਗੁਰੂ ਸਾਹਿਬ ਮੇਰਾ 50,000, ਮੇਰਾ 20,000, ਜਿੰਨਾ ਜਿੰਨਾ ਵੀ ਕੋਈ ਅੱਗੇ ਅੱਗੇ ਹੋ ਕੇ ਜੂਝਿਆ। ਇੱਦਾਂ ਵਚਨ ਕਰਦੇ ਕਰਦੇ ਇੱਕ ਸਰੀਰ ਦੇ ਕੋਲ ਪਹੁੰਚੇ ਹੈ। ਜਿਸ ਵੇਲੇ ਗੁਰੂ ਸਾਹਿਬ ਨੇ ਆਪਣੀ ਹਜ਼ੂਰੀ ਨਾਲ ਮੁੱਖ ਸਾਫ਼ ਕੀਤਾ, ਪਿਆਰ ਦਿੱਤਾ ਅਤੇ ਸਰੀਰ ਦੇ ਵਿੱਚ ਕੁਝ ਹਰਕਤ ਹੋਈ। ਜਦੋਂ ਹਰਕਤ ਹੋਈ ਸਰੀਰ ਦੇ ਵਿੱਚ ਤਾਂ ਦਸਮੇਸ਼ ਪਿਤਾ ਜੀ ਨੇ ਵੇਖ ਲਿਆ ਵੀ ਹਜੇ ਤੱਕ ਜਿੰਦ ਨੇ ਸਰੀਰ ਨੂੰ ਛੱਡਿਆ ਨਹੀਂ, ਹਜੇ ਜਿੰਦ ਨੇ ਸਰੀਰ ਨੂੰ ਛੱਡਿਆ ਨਹੀਂ। ਜੋ ਸਰੀਰ ਨੇ ਹਰਕਤ ਕੀਤੀ, ਇੱਕਦਮ ਗੁਰੂ ਸਾਹਿਬ ਜੀ ਨੇ ਆਵਾਜ਼ ਦਿੱਤੀ, ਆਵਾਜ਼ ਦਿੱਤੀ, ਆਵਾਜ਼ ਵੀ ਸਿੰਘੋ ਭੱਜ ਕੇ ਪਾਣੀ ਲੈ ਕੇ ਆਓ, ਪਾਣੀ ਲੈ ਕੇ ਆਓ, ਆਹ ਮੈਨੂੰ ਮਹਾਂ ਸਿੰਘ ਲੱਗਦਾ। ਆਵਾਜ਼ਾਂ ਦੇ ਰਹੇ ਕੀ ਕਹਿੰਦੇ, ਪਾਣੀ ਲਿਆਓ ਆ ਤਾਂ ਮਹਾਂ ਸਿੰਘ ਜਾਪਦਾ, ਭੱਜ ਕੇ ਆਇਓ ਭੱਜ ਕੇ ਪਾਣੀ ਲੈ ਕੇ ਆਇਓ, ਆ ਤਾਂ ਮੈਨੂੰ ਮਹਾਂ ਸਿੰਘ ਵਰਗਾ ਲੱਗਦਾ। ਜਿਸ ਵੇਲੇ ਭੱਜ ਕੇ ਪਾਣੀ ਲੈ ਕੇ ਆਏ, ਗੁਰੂ ਸਾਹਿਬ ਨੇ ਆਪਣੇ ਪਵਿੱਤਰ ਹੱਥਾਂ ਨਾਲ ਮੁੱਖ ਦੇ ਵਿੱਚ ਪਾਣੀ ਚੋਇਆ ਅਤੇ ਉਸ ਵੇਲੇ ਅੱਖਾਂ ਫਰਕਾਉਣੀਆਂ ਜਾਂ ਸ਼ੁਰੂ ਕੀਤੀਆਂ, ਭਾਵ ਕਿ ਹੋਸ਼ ਪਰਤਣੀ ਸ਼ੁਰੂ ਹੋ ਗਈ। ਗੱਲ ਮੁਕਾਓ, ਮਹਾਂ ਸਿੰਘ ਨੇ ਅੱਖਾਂ ਖੋਲ੍ਹ ਲਈਆਂ, ਥੋੜ੍ਹੀ ਹੋਸ਼ ਆ ਗਈ।
जिस वेले होश आई दशमेश पिता जी कहिंदे तुहाडी कुरबानी ते चित बड़ा खुश है प्रसन्न है ते मंग की मंगदा मंग की मंगदा है। जिस वेले इन्हां कहा धीमी आवाज विच बोलदा हौली हौली कि खून बहुत बह चुके हैं हौली हौली तो बोलिया गया कहिंदा पातशाह होर तां की मंगना है अखंडा फड़न वाले हत्थां ने काली कलम दे काले मूह दे नाल जिहड़े बदावे वाले अखर लिख दिते मेरे साथियां दा लिखिया होया बेदावा पाड़ दे अखंडा फड़न वाले हत्थां ने ना काली कलम दे काले मूह दे नाल जिहड़े अखर लिख दिते ओ पाड़ दे ये बख्शिश कर दे बस बिना मंगिया ही बख्शिशा देने वाले सतगुरु जी आही बख्शिश कर दे बस साड़ी टुट्टी प्रीत गंढी जावे टुट्टी गंढ नहार गोपाल। हुण याद रखियो महा सिंह दे दस्त नहीं सी बदावे ते पर क्योंकि जथे दे विच तां शामिल सी ना जथा तां सारा ही बदावियां दी हो गया ना खजू नाल सीगे की कहिंदे साडे साथियां दा लिखिया होया बेदावा पातशाह पाड़ दिओ ओह साथियां विच असीं वी शामिल ही सी भावां लिखिया होया साडा बदावा पाड़ दिओ पातशाह। जिस वेले इन्ना कहा ते गुरु साहब ने कमर कस्से दे विच्चों बदावे वाला कागज कढ लिया देखो बदावे वाला कागज कमर कस्से चो कढ़िया भाव के बदावा कुछ समा पहले ही लिखा गया सी इत्थे स्पष्ट हो गया ना हाँ जी ये तो कुछ घंटे पहले ही लिखा गया सी बस ते दशमेश पिता इदां ही पाई फिरदे ने कमर कसे च पता ही सी भी कित्थे जाणगे इन्हां ने मुड़ के आई जाणा है इन्हां ने आई जाणा जाणा कित्थे है। जिस वेले कमर कसे चो कढ़िया कागज ते कहिंदे महा सिंह आही है भला कागज उह महा सिंह ने नेत्र बंद कर ले कहिंदे पातशाह मैं उह बदावे वाला कागज वेखना नहीं चाहुंदा हुण वेखना मैं की है ते तुसी पाड़ दे कृपा करके पाड़ियो इन्ना बरीक बरीक करके कि मुड़ के कोई टुकड़े जोड़ के भी पढ़ ना सके भी ते लिखा की सी मुड़ के कोई टुकड़े जोड़ के भी पढ़ ना सके महाराज माने बरीक करके पाड़ियो जोड़ के भी पढ़ना पढ़िया ना जावे मुड़ के। जो इन्ना कहा गुरु साहब कहिंदे ठीक है महा सिंह तुहाडे साथी चलो लिख दिता बदावा कह दिता असी तुहाडे सिख नहीं तुसी साडे गुरु नहीं पर यह तो बदावा तो असल में महा सिंह पहले ही एक पासड़ा है एक पासड़ा पहले ही ठीक है तुहाडे साथियों ने कहता भी असी तुहाडे सिख नहीं जे असी कहा तो दस दे भी असी तुहाडे गुरु नहीं बोलो सतनाम असी कुछ कहा यह तो एक पासड़ा है तो पहला भी एक पासड़ा है सच जन महा सिंह भावे बदावा लिख के चलो साथियों तुसी आ गए पर याद रख महा सिंह ओ सिख भुल जे गुरानू लख Thank you.
गुरु साहब कहते महा सिंह सच जान मैं तुहानू दिल तो नहीं बुलाया, भावें तुसी लिख के दे आए पर यह बदावा पहले ही एक पास। जिस वेले इन्हां कहा ते दशमेश पिता जी कहते फिर कुछ होर मंग लै, कहते ना पातशाह होर तो हम की मंगना है, बस साडा जो साथियों ने बदावा लिख दिता ये बदावा पाड़ के ते साड़ी टुट्टी प्रीत गंढ लो। बार बार महा सिंह यही गल कहिंदा रहा, पातशाह खुश होयो प्रसन्न होयो साडे ते ते साडा लिखिया बदावा पाड़ दे। सतगुर जी जे खुश होयो साडे ते, सतगुर जी अखीर नूं दशमेश पिता जी ने बदावे वाला कागज फाड़ दिता। पाड़िया भी बड़ा बरीक कर करके ते पाड़ के ते तां हवा दे विच उड़ा दिते टुकड़े। बदावा पाड़ के दशमेश पिता जी ने टुट्टी प्रीत नूं गंढ लिया, भावें पहले कह दिता सी बदावा तां पहला भी एक पासड़ी सी, क्यों असी तुहानूं मन दे विचों दिल विचों भुलाया नहीं। हुण गुरु साहब बदावे वाला कागज पाड़िया ते नाल नाल की कहा, नाल नाल की कहा इकला बदावे वाला कागज नहीं पाड़िया महा सिंह। महा सिंह ले लिखा सारा समझिया गया, we'll be right back।
ਪਿਤਾ ਜੀ ਕਹਿੰਦੇ ਲੈ ਮਹਾਂ ਸਿੰਘਾ ਤੁਹਾਡਾ ਲੇਖਾ ਹੀ ਪਾੜ ਦਿੱਤਾ, ਹੁਣ ਤੁਸੀਂ ਇਹ ਲੋਕ ਸੁਖੀ ਇਹ ਪਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮਿਲੇ। ਇੰਨੇ ਨੂੰ ਮਹਾਂ ਸਿੰਘ ਵੀ ਸ਼ਹੀਦੀਆਂ ਪਾ ਗਏ। ਤਾਂ ਉਸ ਤੋਂ ਬਾਅਦ ਫਿਰ ਮਾਤਾ ਭਾਗ ਕੌਰ ਜੀ ਬਹੁਤ ਜ਼ਖਮੀ ਹੋਏ ਸੀ ਇਸ ਜੰਗ ਦੇ ਵਿੱਚ, ਜੋ ਬਾਅਦ ਵਿੱਚ ਜ਼ਖਮ ਠੀਕ ਹੋ ਗਏ। ਦਸਮੇਸ਼ ਪਿਤਾ ਜੀ ਨਾਲ ਮਾਤਾ ਭਾਗ ਕੌਰ ਤਾਂ ਹਜ਼ੂਰ ਸਾਹਿਬ ਤੱਕ ਨਾਲ ਰਹੀ ਸੀ। ਇਸ ਜੰਗ ਦੇ ਵਿੱਚ ਇਸ ਇਲਾਕੇ ਦੇ ਵੀ ਬਹੁਤ ਨੌਜਵਾਨ ਸ਼ਹੀਦ ਹੋਏ। ਬਾਬਾ ਦਾਨ ਸਿੰਘ ਦਾ ਭਾਣਜਾ ਇਸ ਜੰਗ ਵਿੱਚ ਸ਼ਹੀਦ ਹੋ ਗਿਆ। ਬਾਬਾ ਦਾਨ ਸਿੰਘ ਦੀ ਭੈਣ ਵਿਆਹੀ ਹੋਈ ਸੀ ਭਾਗੀ ਬਾਂਦਰ, ਦਮਦਮਾ ਸਾਹਿਬ ਕੋਲ ਆ ਭਾਗੀ ਬਾਂਦਰ। ਅਤੇ ਬਾਅਦ ਵਿੱਚ ਫਿਰ ਦਸਮੇਸ਼ ਪਿਤਾ ਜਦੋਂ ਦਮਦਮਾ ਸਾਹਿਬ ਗਏ ਹੈ ਉਦੋਂ ਫਿਰ ਭਾਗੀ ਬਾਂਦਰ ਘਰ ਵੀ ਜਾ ਕੇ ਆਏ ਸੀ, ਦਲਾਸਾ ਦੇ ਕੇ ਆਏ ਸੀ। ਤਾਂ ਇਸੇ ਜੰਗ ਦੇ ਵਿੱਚ ਸਾਡੇ ਕੋਲ ਪਿੰਡ ਹੈ ਭੁੰਦੜ, ਉੱਥੋਂ ਦਾ ਬਾਬਾ ਪੀਰਾ ਉਹ ਵੀ ਸ਼ਹੀਦ ਹੋਇਆ। ਇਸ ਜੰਗ ਦੇ ਵਿੱਚ ਇੱਧਰੋਂ ਸਾਰੇ ਪਿੰਡਾਂ ਦੇ ਸਿੰਘ ਸ਼ਹੀਦ ਹੋਏ, ਆਪਣਾ ਇੱਧਰ ਨੂੰ ਫਿਰੋਜ਼ਪੁਰ ਇਲਾਕੇ ਦੇ ਇੱਧਰ ਜਿੱਥੇ ਜਿੱਥੇ ਵੀ ਸਿੰਘ ਸ਼ਹੀਦ ਹੋਏ ਗੁਰੂ ਸਾਹਿਬ ਉੱਥੇ ਉੱਥੇ ਪਹੁੰਚੇ। ਇਸੇ ਕਰਕੇ ਮੁਕਤਸਰ ਸਾਹਿਬ ਰਹਿੰਦੇ ਹੋਏ ਨਾ ਗੁਰੂ ਸਾਹਿਬ ਆਸੇ ਪਾਸੇ ਇਲਾਕੇ 'ਚ ਬਹੁਤ ਸਮਾਂ ਵਿਚਰਦੇ ਰਹੇ। ਹੁਣ ਜਿਸ ਵੇਲੇ ਆਪਾਂ ਪਹਿਲਾਂ ਪੂਰਾ ਕਰ ਲਈਏ, ਉਸ ਤੋਂ ਬਾਅਦ ਸ਼ਹੀਦਾਂ ਦਾ ਸੰਸਕਾਰ ਕੀਤਾ ਦਸਮੇਸ਼ ਪਿਤਾ ਜੀ ਨੇ, ਆਪ ਸੰਸਕਾਰ ਕਰਵਾਇਆ। ਆਪ ਬਾਅਦ ਵਿੱਚ ਫਿਰ ਇੱਥੇ ਵਿਚਰਦੇ ਰਹੇ ਠੰਡਾ ਹੋਣ 'ਤੇ, ਆਪ ਅੰਗੀਠੇ ਦੀ ਸੰਭਾਲ ਕੀਤੀ ਅਤੇ ਅੰਗੀਠਾ ਫਿਰ ਉੱਥੇ ਹੀ ਦੱਬਤਾ ਸੀ ਡੂੰਘਾ, ਜੋ ਦਰਬਾਰ ਸਾਹਿਬ ਦੀ ਨਿਉਂ ਰੱਖੀ ਅਤੇ ਸ਼ਹੀਦਾਂ ਦੀਆਂ ਆਸਤੀਆਂ ਵੀ ਮਿਲੀਆਂ ਸੀ ਉਦੋਂ ਜੋ ਚੱਲੀ ਸੀ ਨਾ ਕਾਰ ਸੇਵਾ, ਡੂੰਘੀਆਂ ਨਿਉਆਂ ਪੱਟੀਆਂ ਗਈਆਂ ਸੀ, ਉਦੋਂ ਸ਼ਹੀਦਾਂ ਦੀਆਂ ਆਸਤੀਆਂ ਵੀ ਉੱਥੋਂ ਮਿਲੀਆਂ ਸੀ। ਸੋ ਅੰਗੀਠੇ ਉੱਥੇ ਹੀ ਦੱਬ ਦਿੱਤੇ ਸੀ ਗਹਿਰਾ। ਇੱਥੇ ਗੁਰੂ ਸਾਹਿਬ ਜੀ ਕਈ ਦਿਨ ਵਿਚਰਦੇ ਰਹੇ, ਫਿਰ ਬਾਅਦ ਵਿੱਚ ਵੀ ਕਈ ਦਿਨ ਇੱਥੇ ਵਿਚਰਦੇ ਰਹੇ। ਇੱਥੋਂ ਫਿਰ ਜਿਸ ਤਰ੍ਹਾਂ ਕਿ ਇੱਥੇ ਆ ਜਾਂਦੇ ਬਾਸ ਨੂੰ ਇੱਕ ਦੋ ਕਹਿ ਦੇਵਾਂ, ਜਿਵੇਂ ਕਿ ਗੁਰੂ ਸਾਹਿਬ ਜੀ ਇੱਧਰ ਨੂੰ ਗਏ ਆ ਇੱਕ ਵਾਰ ਸਾਧ ਕਾਲੇ ਪਾਸੇ ਨੂੰ, ਜਿਹਦਾ ਮਤਲਬ ਇਸ ਇਲਾਕੇ ਦੇ ਪਿੰਡਾਂ ਦੇ ਸਿੰਘ ਸੀ ਸ਼ਹੀਦ ਹੋਏ, ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਕੁਝ ਸਾਰਿਆਂ ਦੇ ਨਾਂ ਨਹੀਂ ਮਿਲਦੇ ਹੁੰਦੇ। ਅਤੇ ਉੱਥੇ ਗੁਰਦੁਆਰਾ ਜੰਡ ਸਾਹਿਬ ਬਣਿਆ ਹੋਇਆ ਨਾ, ਸਾਧਕ ਤੋਂ ਅੱਗੇ ਜਾਈਏ ਉੱਥੋਂ, ਅਤੇ ਫਿਰ ਗੁਰੂ ਸਾਹਿਬ ਜੀ ਇੱਧਰ ਵੀ ਗਏ ਹੈ। ਇੱਥੇ ਮੁਕਤਸਰ ਦੇ ਦੌਰਾਨ ਹੀ ਆਪਣਾ ਵਜੀਦਪੁਰ ਪਿੰਡ ਹੈ, ਗੁਰਦੁਆਰਾ ਜਾਮਣੀ ਸਾਹਿਬ ਬਣਿਆ ਹੋਇਆ ਨਾ ਫਿਰੋਜ਼ਪੁਰ ਦੇ ਕੋਲ, ਉੱਥੇ ਵੀ ਗਏ। ਇਹ ਤਾਂ ਵਾਪਸ ਫਿਰ ਆ ਗਏ ਮੁਕਤਸਰ ਸਾਹਿਬ, ਇਹਦਾ ਮਤਲਬ ਵੀ ਉਸ ਇਲਾਕੇ ਦੇ ਸਿੰਘ ਸ਼ਹੀਦ ਹੋਏ ਨੇ। ਤਾਂ ਇੱਥੇ ਇੱਦਾਂ ਵਿਚਰਦੇ ਹੋਏ ਫਿਰ ਇੱਥੇ ਮੁਕਤਸਰ ਸਾਹਿਬ ਦੇ ਪੜਾਅ ਦੇ ਦੌਰਾਨ ਹੀ ਗੁਰੂ ਸਾਹਿਬ ਜੀ ਫਿਰ ਹਰੀ ਕੀ ਕਲਾਂ ਪਿੰਡ ਆਏ ਨੇ, ਸਾਰੇ ਤੁਹਾਡਾ ਇਲਾਕਾ ਤੁਹਾਨੂੰ ਪਤਾ ਹੀ ਹੈ। ਫਿਰ ਸਰਾਏ ਨਾਗਾ ਵੀ ਆਏ, ਵਾਪਸ ਫਿਰ ਮੁਕਤਸਰ ਸਾਹਿਬ ਵੀ ਚਲੇ ਜਾਂਦੇ, ਸਰਾਏ ਨਾਗਾ ਆਏ, ਹਰੀ ਕੀ ਕਲਾਂ ਆਏ, ਵਾਪਸ ਹੀ ਫਿਰ ਚਲੇ ਜਾਂਦੇ।